ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਹੈ ਹਰਮੀਤ ਸਿੰਘ। ਅੱਜ ਅਸੀਂ ਗੱਲ ਕਰਾਂਗੇ ਇੱਕ ਐਸੀ ਤਸਵੀਰ ਦੇ ਬਾਰੇ ਜਿਸ ਨੂੰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਦੀ ਆਖਰੀ ਤਸਵੀਰ ਵਜੋਂ ਮੰਨਿਆ ਅਤੇ ਕਿਹਾ ਜਾਂਦਾ ਹੈ, ਅਤੇ ਇਸ ਦਾ ਦਾਅਵਾ ਕਰਦੇ ਹਨ ਭਾਰਤ ਦੇ ਮਸ਼ਹੂਰ ਫੋਟੋਗ੍ਰਾਫਰ ਰਘੂ ਰਾਏ ਜੀ, ਜਿਨ੍ਹਾਂ ਵੱਲੋਂ ਇਹ ਫੋਟੋ ਖਿੱਚੀ ਗਈ। ਕੀ ਵਾਕਈ ਇਹ ਜਿਹੜੀ ਤਸਵੀਰ ਹੈ ਉਹ ਸੰਤ ਜੀ ਦੀ ਆਖਰੀ ਤਸਵੀਰ ਹੈ? ਅਤੇ ਜੋ ਕਹਾਣੀ ਰਘੂ ਰਾਏ ਜੀ ਇਸ ਤਸਵੀਰ ਦੇ ਰਿਗਾਰਡਿੰਗ ਦੱਸਦੇ ਹਨ, ਉਸ ਵਿੱਚ ਕਿੰਨੀ ਕੁ ਸੱਚਾਈ ਹੈ ਅਤੇ ਉਹ ਮੰਨਣ ਲਾਇਕ ਹੈ ਜਾਂ ਨਹੀਂ, ਇਸ ਬਾਰੇ ਅਸੀਂ ਡਿਟੇਲ 'ਚ ਗੱਲ ਕਰਾਂਗੇ। ਲੇਕਿਨ ਉਸ ਤੋਂ ਪਹਿਲੇ ਆਓ ਅਸੀਂ ਜਾਣੀਏ ਰਘੂ ਰਾਏ ਜੀ ਬਾਰੇ। ਰਘੂ ਰਾਏ ਜੀ ਇੱਕ ਬਹੁਤ ਮਸ਼ਹੂਰ ਫੋਟੋਗ੍ਰਾਫਰ ਨੇ, ਅਤੇ ਇੰਡੀਆ ਦੇ ਵਿੱਚ ਇਹਨਾਂ ਨੂੰ ਲਗਭਗ ਹਰ ਇੱਕ ਪ੍ਰੋਫੈਸ਼ਨਲ ਫੋਟੋਗ੍ਰਾਫਰ ਇੰਕਲੂਡਿੰਗ ਮੀ ਜਾਣਦਾ ਹੈ ਇਹਨਾਂ ਦੇ ਆਰਟ ਕਰਕੇ। ਅਤੇ 1972 ਦੇ ਵਿੱਚ ਰਘੂ ਰਾਏ ਜੀ ਨੂੰ ਇੰਦਰਾ ਗਾਂਧੀ ਦੀ ਸਰਕਾਰ ਵੱਲੋਂ ਪਦਮ ਸ਼੍ਰੀ ਵੀ ਦਿੱਤਾ ਗਿਆ। ਇੱਕ ਫੋਟੋਗ੍ਰਾਫਰ ਹੋਣ ਦੇ ਨਾਤੇ ਮੈਂ ਆਪ ਵੀ ਉਹਨਾਂ ਦੇ ਕੰਮ ਤੋਂ ਕਾਫੀ ਜ਼ਿਆਦਾ ਇੰਸਪਾਇਰਡ ਹਾਂ। ਲਗਭਗ 13 ਸਾਲ ਪਹਿਲਾਂ, ਆਲਮੋਸਟ 13 ਸਾਲ ਪਹਿਲਾਂ ਮੈਂ ਉਹਨਾਂ ਨੂੰ ਮਿਲਿਆ ਵੀ ਹੋਇਆ, ਅਤੇ ਮਿਲਣ ਤੋਂ ਬਾਅਦ ਉਹਨਾਂ ਵੱਲੋਂ ਮੈਨੂੰ ਇੱਕ ਕਿਤਾਬ ਜਿਹੜੀ ਹੈ ਇੱਕ ਗਿਫਟ ਕੀਤੀ ਗਈ ਸੀ, ਅਤੇ ਇਸ ਕਿਤਾਬ ਦੇ ਵਿੱਚ ਉਹਨਾਂ ਵੱਲੋਂ ਇੱਕ ਆਪਣਾ ਆਟੋਗ੍ਰਾਫ ਵੀ ਦਿੱਤਾ ਗਿਆ। ਅਤੇ ਅੱਜ ਵੀ ਮੈਂ ਉਹਨਾਂ ਦੇ ਆਰਟ ਦੀ ਅਤੇ ਇੰਸਪੀਰੇਸ਼ਨ ਦੀ ਕਦਰ ਅਤੇ ਇੱਜ਼ਤ ਕਰਦਾ। ਆਓ ਹੁਣ ਗੱਲ ਕਰੀਏ ਉਸ ਤਸਵੀਰ ਬਾਰੇ ਜਿਸ ਰਿਗਾਰਡਿੰਗ ਇਹ ਵੀਡੀਓ ਬਣਾਈ ਗਈ ਹੈ। ਕੁਝ ਸਮਾਂ ਪਹਿਲਾਂ ਲਲਨ ਟਾਪ ਵੱਲੋਂ ਰਘੂ ਰਾਏ ਜੀ ਦਾ ਇੰਟਰਵਿਊ ਕੀਤਾ ਗਿਆ, ਅਤੇ ਜਦੋਂ ਰਘੂ ਰਾਏ ਜੀ ਨੂੰ ਕੁਐਸਚਨ ਪੁੱਛਿਆ ਗਿਆ ਇਸ ਤਸਵੀਰ ਬਾਰੇ, ਤਾਂ ਉਹਨਾਂ ਨੇ ਕਿਹਾ ਕਿ ਇਹ ਤਸਵੀਰ ਉਹਨਾਂ ਨੇ ਆਪਰੇਸ਼ਨ ਬਲੂ ਸਟਾਰ, ਜਿਹਨੂੰ ਸਿੱਖ ਘੱਲੂਘਾਰਾ 1984 ਕਹਿੰਦੇ ਨੇ, ਉਸ ਤੋਂ ਇੱਕ ਦਿਨ ਪਹਿਲੇ ਖਿੱਚੀ ਸੀ, ਕਿਉਂਕਿ 1 ਜੂਨ 1984 ਨੂੰ CRPF ਵੱਲੋਂ ਦਰਬਾਰ ਸਾਹਿਬ ਨੂੰ ਘੇਰ ਲਿੱਤਾ ਗਿਆ ਸੀਗਾ ਅਤੇ ਦਰਬਾਰ ਸਾਹਿਬ ਦੇ ਵੱਲ ਫਾਇਰਿੰਗ ਕੀਤੀ ਗਈ ਸੀ। ਉਹਨਾਂ ਦੇ ਕਹਿਣ ਮੁਤਾਬਕ ਉਹ ਉਸ ਵਕਤ ਇੰਡੀਆ ਟੂਡੇ ਮੈਗਜ਼ੀਨ ਦੇ ਲਈ ਐਜ਼ ਅ ਫੋਟੋਗ੍ਰਾਫਰ ਕੰਮ ਕਰਦੇ ਸਨ, ਅਤੇ ਸ਼ੇਖਰ ਗੁਪਤਾ ਜਿਹੜੇ ਅੱਜ ਕੱਲ੍ਹ ਦੀ ਪ੍ਰਿੰਟ ਮੈਗਜ਼ੀਨ ਦੇ ਐਡੀਟਰ ਨੇ, ਉਹਨਾਂ ਨਾਲ ਲਗਭਗ ਹਰ ਮਹੀਨੇ ਦਰਬਾਰ ਸਾਹਿਬ ਅੰਮ੍ਰਿਤਸਰ ਦਾ ਜੋ ਚੱਕਰ ਹੈ ਉਹ ਲਗਾਇਆ ਕਰਦੇ ਸਨ। ਹਰ ਮਹੀਨੇ ਅੰਮ੍ਰਿਤਸਰ ਜਾਣ ਕਰਕੇ ਉਹਨਾਂ ਦੇ ਜਿਹੜੇ ਕੌਂਟੈਕਟ ਹੈਗੇ ਨੇ ਉਹ ਕਾਫੀ ਜ਼ਿਆਦਾ ਬਣ ਗਏ ਸੀਗੇ, ਅਤੇ ਉਹਨਾਂ ਨੇ ਆਪਣੇ ਕੌਂਟੈਕਟ ਦੇ ਰਾਹੀਂ ਸੰਤ ਜਰਨੈਲ ਸਿੰਘ ਜੀ ਨੂੰ ਮਿਲਣ ਦੀ ਆਸ ਰੱਖੀ ਕਿ ਉਹਨਾਂ ਨੂੰ ਮਿਲਣਾ ਚਾਹੁੰਦੇ ਨੇ। ਅਤੇ ਇੱਕ ਬੰਦਾ ਜੋ ਸੰਤ ਜੀ ਦੇ ਗਰੁੱਪ ਦਾ ਖੜਕੂ ਸੀ, ਆਈ ਬਿਲੀਵ ਉਹਨਾਂ ਨੇ ਕਿਹਾ, ਅਤੇ ਉਹ ਉਹਨਾਂ ਨੂੰ ਅਕਾਲ ਤਖਤ ਦੀ 3ਜੀ ਮੰਜ਼ਿਲ ਤੇ ਲੈ ਗਿਆ ਜਿੱਥੇ ਸੰਤ ਜੀ ਦਾ ਕਮਰਾ ਹੁੰਦਾ ਸੀਗਾ। ਉਹਨਾਂ ਨੇ ਅੱਗੋਂ ਕਿਹਾ ਕਿ ਜਦੋਂ ਉਹ ਕਮਰੇ ਦੇ ਕੋਲ ਪਹੁੰਚੇ ਤੇ ਉਹਨਾਂ ਨੇ ਦਰਵਾਜ਼ਾ ਖਟਕਾਇਆ, ਤੇ ਅੰਦਰੋਂ ਬੜੀ ਗੁੱਸੇ ਦੇ ਵਿੱਚ ਆਵਾਜ਼ ਆਈ, ਕੌਣ ਹੈ, ਕੀ ਚਾਹੁੰਦਾ ਹੈ? ਰਘੂ ਰਾਏ ਜੀ ਕਹਿੰਦੇ ਨੇ, ਮੈਂ ਉਹਨਾਂ ਨੂੰ ਕਿਹਾ, ਭਾਜੀ ਤੁਸੀਂ ਮੈਨੂੰ ਜਾਣਦੇ ਹੋ, ਮੈਂ ਤੁਹਾਨੂੰ ਮਿਲਣਾ ਚਾਹੁੰਦਾ। ਕਹਿੰਦੇ ਫਿਰ ਸੰਤ ਜੀ ਨੇ ਪੁੱਛਿਆ ਕੀ ਕੰਮ ਹੈ ਤੈਨੂੰ? ਤਾਂ ਰਘੂ ਰਾਏ ਜੀ ਕਹਿੰਦੇ ਨੇ, ਮੈਨੂੰ ਉਹਨੇ ਕਿਹਾ ਜੀ ਤੁਹਾਡੀ ਇੱਕ ਮੈਂ ਫੋਟੋ ਲੈਣੀ ਹੈ, ਵੀ ਇੰਨਾ ਕੁਝ ਹੋ ਰਿਹਾ ਤੇ ਮੈਨੂੰ ਤੁਹਾਡੀ ਫੋਟੋ ਲੈਣੀ। ਤੇ ਕਹਿੰਦੇ ਜਦੋਂ ਮੈਂ ਕਮਰੇ ਵਿੱਚ ਗਿਆ ਤਾਂ ਉੱਥੇ ਇੱਕ ਬਲਬ ਚੱਲ ਰਿਹਾ ਸੀਗਾ, ਤੇ ਮੈਂ ਉਸ ਬਲਬ ਦੇ ਨੇੜੇ ਖੜਾ ਕਰਕੇ ਸੰਤ ਜੀ ਦੀ ਫੋਟੋ ਲੈ ਲਈ। ਤੇ ਇਹ ਹੈ ਉਹ ਤਸਵੀਰ। ਤੇ ਅੱਗੇ ਰਘੂ ਰਾਏ ਜੀ ਕਹਿੰਦੇ ਨੇ ਕਿ ਸੰਤ ਜੀ ਦੀ ਅੱਖਾਂ ਦੇ ਵਿੱਚ ਇੱਕ ਜਨੂਨ ਸੀ ਤੇ ਡਰ ਸੀ। ਕਿ ਵਾਕਈ ਸੰਤ ਜੀ ਡਰੇ ਹੋਏ ਸਨ? ਇਸ ਗੱਲ ਨੇ ਮੈਨੂੰ ਪਰਸਨਲੀ ਬਹੁਤ ਜ਼ਿਆਦਾ ਇਮੋਸ਼ਨਲੀ ਪਰੇਸ਼ਾਨ ਕੀਤਾ, ਬਿਕੋਜ਼ ਇੱਕ ਸਿੱਖ ਜਿਸ ਨੂੰ ਪਤਾ ਹੈ ਕਿ ਉਹਦੇ ਆਸ-ਪਾਸ ਦੁਨੀਆ ਦੀ ਚੌਥੀ ਸਭ ਤੋਂ ਵੱਡੀ ਆਰਮੀ ਨੇ ਘੇਰਾ ਪਾ ਲਿਆ ਹੈ, ਫਿਰ ਵੀ ਝੁਕਣ ਦੀ ਬਜਾਏ ਲੜਨਾ ਮਨਜ਼ੂਰ ਕਰਦਾ ਹੈ। ਤੇ ਸਭ ਤੋਂ ਵੱਡੀ ਗੱਲ, ਆਪਣੇ ਗੁਰੂ ਦੇ ਘਰ ਬੈਠਾ ਹੋਏ, ਗੁਰੂ ਦੀ ਛਤਰ ਛਾਇਆ ਦੇ ਵਿੱਚ ਹੋਏ, ਆਖਿਰ ਉਹ ਕਿੱਦਾਂ ਡਰ ਸਕਦਾ? ਲੇਕਿਨ ਮੇਰਾ ਜਿਹੜਾ ਇਮੋਸ਼ਨ ਸੀਗਾ, ਇਹਨੂੰ ਇੱਕ ਫਿਜ਼ੀਕਲ ਰੂਪ ਦੇਣਾ ਬਹੁਤ ਜ਼ਰੂਰੀ ਸੀ, ਕਿਉਂਕਿ ਦੁਨੀਆ ਜਿਹੜੀ ਹੈ ਉਹ ਇਮੋਸ਼ਨ ਤੇ ਵਿਸ਼ਵਾਸ ਨਹੀਂ ਕਰਦੀ, ਡੇਟਾ ਤੇ ਵਿਸ਼ਵਾਸ ਕਰਦੀ ਹੈ। ਸੋ ਇਹਦੇ ਬਾਰੇ ਫਿਰ ਮੈਂ ਖੋਜਣਾ ਸ਼ੁਰੂ ਕੀਤਾ ਕਿ ਜਿਹੜੀ ਸੰਤ ਜੀ ਦੀ ਜੇ ਆਖਰੀ ਤਸਵੀਰ ਬਾਰੇ ਗੱਲ ਹੈ ਕਿ ਉਹਨਾਂ ਦੀ ਕੋਈ ਆਖਰੀ ਵੀਡੀਓ ਵੀ ਅਵੇਲੇਬਲ ਹੈ। ਤਾਂ ਮੈਂ ਗੂਗਲ 'ਤੇ ਥੋੜ੍ਹਾ ਜਿਹਾ ਸਰਚ ਮਾਰਿਆ ਸੀਗਾ, ਤਾਂ ਮੇਰੇ ਸਾਹਮਣੇ ਇੱਕ ਵੀਡੀਓ ਜਿਹੜੀ ਹੈ ਉਹ ਆ ਗਈ, ਜਿਹੜੀ ਜਾਗੋ ਵਾਲੇ ਆਈ ਥਿੰਕ ਚੈਨਲ ਦੇ ਉੱਤੇ ਤਕਰੀਬਨ 9 ਸਾਲ ਪੁਰਾਣੀ ਵੀਡੀਓ ਹੈਗੀ ਹੈ। ਜਦੋਂ ਮੈਂ ਇਸ ਵੀਡੀਓ ਦੇ ਵਿੱਚ ਜਿਹੜੀ ਸੰਤ ਜੀ ਦੀ ਤਸਵੀਰ ਹੈ ਉਹਨੂੰ ਮੈਂ ਪਿਕਚਰ ਜਿਹੜੀ ਰਘੂ ਰਾਏ ਜੀ ਨੇ ਖਿੱਚੀ ਹੈ ਉਹਦੇ ਨਾਲ ਕੰਪੇਅਰ ਕੀਤਾ, ਅਤੇ ਦੋਨਾਂ ਦੇ ਡਿਟੇਲ ਦੇਖ ਕੇ ਮੈਂ ਬਿਲਕੁਲ ਸ਼ੌਕ ਹੋ ਗਿਆ। ਲਿਟਰਲੀ ਮੈਂ ਸ਼ੌਕ ਹੋ ਗਿਆ। ਤੇ ਇਹਨਾਂ ਸਾਰੇ ਡਿਟੇਲ ਨੂੰ ਮੈਂ 4 ਕੈਟੇਗਰੀ ਦੇ ਵਿੱਚ ਵੰਡਿਆ ਹੋਇਆ। ਪਹਿਲੀ ਕੈਟੇਗਰੀ ਹੈ ਦਸਤਾਰ। ਜੇ ਤੁਸੀਂ ਇਹ ਤਸਵੀਰ ਦੇਖੋਗੇ, ਦਸਤਾਰ ਤੇ ਨਜ਼ਰ ਮਾਰੋ ਤਾਂ ਤੁਹਾਨੂੰ ਇੱਕ ਸਿਮਿਲੈਰਿਟੀ ਜਿਹੜੀ ਹੈ ਦਸਤਾਰ ਦੇ ਵਿੱਚ ਦਿਖਦੀ ਹੈ। ਜਿਵੇਂ ਮੈਂ ਦਸਤਾਰ ਬੰਨੀ ਹੋਈ ਹੈ, ਮੈਨੂੰ ਬਹੁਤ ਜ਼ਿਆਦਾ ਸਾਫ਼ ਕਰਕੇ ਬੰਨਿਆ ਹੋਇਆ। ਲੇਕਿਨ ਜਿਹੜੀ ਸੰਤ ਜੀ ਦੀ ਦਸਤਾਰ ਹੁੰਦੀ ਸੀਗੀ ਉਹ ਇਦਾਂ ਦੇ ਨਹੀਂ ਹੁੰਦੀ ਸੀ, ਉਹ ਗੋਲ ਦਸਤਾਰ ਹੁੰਦੀ ਸੀ। ਉਹ ਕਦੇ ਵੀ ਉਹਨੂੰ ਸਜਾ ਕੇ ਨਹੀਂ ਸੀ ਬੰਨਦੇ, ਉਹਨੂੰ ਜਸਟ ਇੱਕਦਮ ਰਾਊਂਡ ਲਪੇਟ ਲੈਂਦੇ ਸੀ। ਤੇ ਪੋਸੀਬਿਲਿਟੀ ਬਿਲਕੁਲ ਵੀ ਨਹੀਂ ਹੋ ਸਕਦੀ ਕਿ ਇੱਕ ਦਿਨ ਪਹਿਲੇ ਜਾਂ ਇੱਕ ਦਿਨ ਬਾਅਦ ਵੀ ਜਿਹੜੀ ਉਸ ਦਸਤਾਰ ਦੇ ਵਿੱਚ ਸਿਮਿਲੈਰਿਟੀ ਹੋ ਸਕੇ। ਉਹਦੇ ਰਿੰਕਲਸ ਜਿਹੜੇ ਨੇ ਉਹ ਕਦੇ ਵੀ ਸਿਮਿਲਰ
ਆ ਹੀ ਨਹੀਂ ਸਕਦੇ। ਸੋ ਉਹੀ ਅਸੀਂ ਇਸ ਤੇ ਨੋਟਿਸ ਕਰਦੇ ਹਾਂ। ਜੇ ਤੁਸੀਂ ਤਸਵੀਰ ਦੇਖੋ ਤਾਂ ਤੁਹਾਨੂੰ ਪਤਾ ਲੱਗੇਗਾ, ਜਿਹੜੀ ਰਘੂ ਰਾਏ ਜੀ ਦੀ ਫੋਟੋ ਹੈ ਉਹਦੇ ਖੱਬੇ ਤੁਸੀਂ ਅਗਰ ਲੈਫਟ ਸਾਈਡ ਤੇ ਦੇਖੋਗੇ ਤਾਂ ਇਹ ਇੱਕ ਕੱਪੜਾ ਜਿਹੜਾ ਹੈ ਦਸਤਾਰ ਦਾ ਬਾਹਰ ਨਿਕਲਿਆ ਹੋਇਆ, ਤੇ ਇਹ ਸੇਮ ਕੱਪੜਾ ਜਿਹੜਾ ਹੈਗਾ ਵੀਡੀਓ ਦੇ ਵਿੱਚ ਜਿਹੜੀ ਸੰਤ ਜੀ ਦੀ ਤਸਵੀਰ ਹੈ ਉਹਦੇ ਵਿੱਚੋਂ ਬਾਹਰ ਨਿਕਲਿਆ ਹੋਇਆ। ਅੱਗੇ ਦੇਖੋ, ਜਿਵੇਂ ਇਹ ਤੁਸੀਂ ਦੇਖ ਰਹੇ ਹੋ ਕਿ ਥੱਲੇ ਦੇ ਵੱਲੋਂ ਰਿੰਕਲ ਜਾ ਰਿਹਾ ਹੈ, ਇਹ ਐਗਜ਼ੈਕਟ ਰਿੰਕਲ ਮੈਚ ਕਰਦਾ ਹੈ ਇੱਥੋਂ। ਇੱਕ ਕੱਪੜਾ ਜਿਵੇਂ ਸੰਤ ਜੀ ਦਾ ਇੱਥੋਂ ਨੀਚੋਂ ਨਿਕਲ ਰਿਹਾ ਹੈ ਦਸਤਾਰ ਦਾ, ਸੇਮ ਇਹ ਇੱਥੋਂ ਨਿਕਲ ਰਿਹਾ ਹੈ। ਇੱਕ ਇਹ ਰਿੰਕਲ ਜਿਹੜਾ ਹੈਗਾ ਉਹਨਾਂ ਦੇ ਜਿਹੜੇ ਵੱਟ ਹੈਗੇ ਨੇ ਦਸਤਾਰ ਦੇ, ਇਹ ਇਧਰੋਂ ਉੱਪਰ ਦੀ ਤਰਫ ਜਾ ਰਹੇ ਨੇ, ਤੇ ਸੇਮ ਵੱਟ ਜਿਹੜੇ ਹੈ ਇਹ ਉੱਪਰ ਦੀ ਤਰਫ ਜਾ ਰਹੇ ਨੇ। ਉੱਪਰੋਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਵੱਟ ਜਿਹੜਾ ਹੈਗਾ ਉੱਪਰ ਤੁਹਾਨੂੰ ਦਿਖ ਜਾਏਗਾ, ਇਹ ਸੇਮ ਵੱਟ ਤੁਹਾਨੂੰ ਇਹ ਇੱਥੇ ਵੀ ਦਿਖੇਗਾ। ਟੇਲ ਨੂੰ ਨਜ਼ਰ ਮਾਰੀ ਤਾਂ ਸਾਨੂੰ ਲੱਗਦਾ ਹੈ ਕਿ ਉਹ ਜਿਹੜੀ ਦਸਤਾਰ ਹੈਗੀ ਹੈ ਇੱਕੋ ਦਿਨ ਦੀ ਦਸਤਾਰ ਹੈ। ਹੁਣ ਇੱਥੇ ਇੱਕ ਬੈਨੀਫਿਟ ਆਫ ਡਾਊਟ ਦਿੱਤਾ ਜਾ ਸਕਦਾ ਹੈ ਕਿ ਹੋ ਸਕਦਾ ਹੈ ਕਿ ਜਿਹੜੀ ਇਹ ਦਸਤਾਰ ਹੈ ਇੱਕੋ ਦਿਨ ਦੀ ਦਸਤਾਰ ਹੋਏ। ਜਿਹੜਾ ਇੰਟਰਵਿਊ ਹੋ ਸਕਦਾ ਹੈ ਪਹਿਲੇ ਹੋਇਆ ਹੋਏ ਜਾਂ ਬਾਅਦ 'ਚ ਹੋਇਆ ਹੋਏ। ਤੇ ਜਿੱਦਾਂ ਰਘੂ ਰਾਏ ਜੀ ਨੇ ਦੱਸਿਆ ਕਿ ਉਹ ਸੰਤ ਜੀ ਨੂੰ ਕਮਰੇ ਦੇ ਵਿੱਚ ਇਕੱਲੇ ਮਿਲੇ ਸੀ, ਤੇ ਹੋ ਸਕਦਾ ਕਿ ਜਦੋਂ ਸੰਤ ਜੀ ਆਪਣੇ ਕਮਰੇ ਵਿੱਚ ਚਲੇ ਗਏ ਤੇ ਤਾਂ ਫਿਰ ਬਾਅਦ ਵਿੱਚੋਂ ਜਾਂ ਪਹਿਲੇ ਰਘੂ ਰਾਏ ਜੀ ਉਹਨਾਂ ਨੂੰ ਮਿਲੇ। ਲੇਕਿਨ ਜਿਹੜੀ ਹੁਣ ਅਸੀਂ ਤੁਹਾਨੂੰ ਦੂਜੀ ਡਿਟੇਲ ਦੱਸਾਂਗੇ, ਜਿਹੜਾ ਇਹ ਡਾਊਟ ਹੈ ਦੂਰ ਹੋ ਜਾਂਦਾ ਹੈ। ਦੂਜਾ ਸਾਡਾ ਆਂਦਾ ਹੈ ਕੱਪੜੇ, ਜਿਹੜੇ ਸੰਤ ਜੀ ਦੇ ਕੱਪੜੇ ਨੇ। ਆ ਹੁਣ ਨਜ਼ਰ ਮਾਰੀਏ, ਤੁਸੀਂ ਇੱਥੇ ਖੱਬੇ ਪਾਸੇ ਨਜ਼ਰ ਮਾਰੋ ਤੇ ਇੱਥੇ ਇੱਕ ਲੰਬਾ ਜਿਹਾ ਰਿੰਕਲ ਆਂਦਾ ਹੈ, ਤੇ ਇਹ ਰਿੰਕਲ ਸੇਮ ਰਘੂ ਰਾਏ ਜੀ ਦੀ ਤਸਵੀਰ ਦੇ ਵਿੱਚ ਵੀ ਹੈ। ਇਹ ਰਿੰਕਲ ਇੱਥੋਂ ਆ ਰਿਹਾ ਹੈ ਜਿਹੜੇ ਇੰਟਰਵਿਊ ਵਾਲਾ, ਤੇ ਸੇਮ ਰਿੰਕਲ ਜਿਹੜਾ ਹੈ ਉਹ ਰਘੂ ਰਾਏ ਜੀ ਦੀ ਤਸਵੀਰ ਦੇ ਵਿੱਚ ਹੈ। ਇਹ ਹੀ ਨਹੀਂ, ਜਿਹੜਾ ਉਸ ਲੰਬੇ ਰਿੰਕਲ ਦੇ ਉੱਤੇ ਉਹਦੇ ਨਾਲ ਇੱਕ ਹੋਰ ਇਹ ਵੱਟ ਹੈ ਜਿੱਥੋਂ ਫਿਰ ਫੋਟੋ ਜਿਹੜੀ ਹੈ ਕ੍ਰੌਪ ਹੋ ਜਾਂਦੀ ਹੈ। ਰਘੂ ਰਾਏ ਜੀ ਕਹਿੰਦੇ ਨੇ ਕਿ ਉਹਨਾਂ ਵੱਲੋਂ ਇਹ ਫੋਟੋ ਸੰਤ ਜੀ ਤੋਂ ਖਿੱਚੀ ਗਈ ਸੀਗੀ, ਉਹਨਾਂ ਨੇ ਖੜੇ ਕਰਕੇ ਖਿੱਚੀ, ਤੇ ਇਸ ਗੱਲ ਦਾ ਦਾਅਵਾ ਉਹਨਾਂ ਵੱਲੋਂ ਆਪਣੀ ਵੀਡੀਓ ਦੇ ਵਿੱਚ ਕੀਤਾ ਗਿਆ, ਇੰਟਰਵਿਊ ਦੇ ਵਿੱਚ ਵੀ ਕੀਤਾ ਗਿਆ। ਸੋ ਇਹ ਪੋਸੀਬਿਲਿਟੀ ਬਿਲਕੁਲ ਹੀ ਖਤਮ ਹੋ ਜਾਂਦੀ ਹੈ। ਜਿਹੜੇ ਉਹਨਾਂ ਦੀ ਸ਼ਰਟ ਦੇ ਰਿੰਕਲਸ ਹੈਗੇ ਨੇ ਜਾਂ ਵੱਟ ਹੈਗੇ ਨੇ ਉਹ ਇੱਕੋ ਜਿਹੇ ਹੋਣ ਜਦੋਂ ਖੜੇ ਹੋਣ। ਜੇ ਤੁਸੀਂ ਇਹ ਤਸਵੀਰ ਦੇਖੋਗੇ, ਜਿਹਦੇ ਰਾਈਟ ਸਾਈਡ ਤੇ ਦੇਖੋਗੇ, ਤੇ ਇਹ ਤੁਹਾਨੂੰ ਇੱਕ ਇੱਥੇ ਗੁੱਛਾ ਜਿਹਾ ਰਿੰਕਲਸ ਦਾ ਨਾ ਗਿੱਛਾ ਜਿਹਾ ਦਿਖ ਰਿਹਾ ਹੋਏਗਾ ਇੱਥੇ, ਇਹ ਵਾਲਾ ਲੈਫਟ ਸਾਈਡ ਤੇ ਜਿਹੜੀ ਇੰਟਰਵਿਊ ਵਾਲੀ ਫੋਟੋ ਹੈ, ਤੇ ਸੇਮ ਰਿੰਕਲ ਦਾ ਜਿਹੜਾ ਗੁੱਛਾ ਹੈ ਤੁਹਾਨੂੰ ਇਹ ਰਾਈਟ ਇੱਥੇ ਵੀ ਦਿਖ ਰਿਹਾ, ਜਿਹੜੇ ਰਘੂ ਰਾਏ ਜੀ ਦੀ ਫੋਟੋ ਹੈ। ਇੰਟਰਵਿਊ ਦੇ ਵਿੱਚ ਅਸੀਂ ਸਾਫ਼ ਦੇਖ ਸਕਦੇ ਹਾਂ ਕਿ ਸੰਤ ਜੀ ਜਿਹੜੇ ਨੇ ਉਹ ਆਪਣੀ ਚਾਰਪਾਈ ਦੇ ਉੱਤੇ ਬੈਠ ਕੇ ਇੰਟਰਵਿਊ ਦੇ ਰਹੇ ਨੇ। ਸੋ ਪੋਸੀਬਿਲਿਟੀ ਹੋ ਸਕਦੀ ਹੈ ਕਿ ਜਿਹੜੀ ਫੋਟੋ ਰਘੂ ਰਾਏ ਜੀ ਨੇ ਖਿੱਚੀ ਹੈ ਉਹ ਬੈਠੇ ਹੋਏ ਖਿੱਚੀ ਹੋਈ ਹੈ, ਬਿਕੋਜ਼ ਜੇ ਸੰਤ ਜੀ ਖੜੇ ਹੋ ਕੇ ਫੋਟੋ ਖਿਚਾਉਂਦੇ ਤਾਂ ਉਸ ਵੇਲੇ ਜਿਹੜੀ ਉਹਨਾਂ ਦੀ ਸ਼ਰਟ ਦੇ ਜਿਹੜੇ ਰਿੰਕਲ ਦੇ ਮਾਰਕਸ ਬਿਲਕੁਲ ਅਲੱਗ ਹੋ ਜਾਂਦੀ, ਬਿਕੋਜ਼ ਇਹ ਕਾਮਨ ਸੈਂਸ ਹੈ। ਕੋਈ ਵੀ ਸੇਮ ਐਗਜ਼ੈਕਟ ਨਹੀਂ ਆ ਸਕਦਾ ਖੜੇ ਹੋਏ ਬੰਦੇ ਦਾ ਤੇ ਬੈਠੇ ਹੋਏ ਬੰਦੇ ਦਾ। ਆਓ ਹੁਣ ਗੱਲ ਕਰਦੇ ਹਾਂ ਅਸੀਂ ਤੀਜੀ ਡਿਟੇਲ ਦੀ, ਜੋ ਕਿ ਹੈ ਲਾਈਟ ਸੋਰਸ। ਤੁਸੀਂ ਰਘੂ ਰਾਏ ਜੀ ਦੀ ਜਿਹੜੀ ਫੋਟੋ 'ਚ ਦੇਖ ਰਹੇ ਹੋ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਇਹਦੇ ਵਿੱਚ ਜਿਹੜੀ ਸੰਤ ਜੀ ਦੀ ਫੋਟੋ ਦਾ ਲਾਈਟ ਸੋਰਸ ਹੈ ਉਹ ਉਹਨਾਂ ਦੇ ਚਿਹਰੇ ਤੇ ਹਲਕਾ ਜਿਹਾ ਸਿੱਧਾ ਪਰ ਸੱਜੇ ਪਾਸੋਂ ਦੀ ਆ ਰਿਹਾ ਹੈ। ਤੇ ਸੇਮ ਜੇ ਤੁਸੀਂ ਇੰਟਰਵਿਊ ਵਾਲੀ ਵੀਡੀਓ ਦੀ ਫੋਟੋ ਦੇਖੋ ਤਾਂ ਤੁਹਾਨੂੰ ਲੱਗੇਗਾ ਉੱਥੇ ਵੀ ਸੇਮ ਲਾਈਟ ਸੋਰਸ ਜਿਹੜਾ ਹੈਗਾ ਸੱਜੇ ਪਾਸੋਂ ਦੀ, ਲਾਈਕ ਡਾਇਗਨਲ, ਨਾਟ ਐਗਜ਼ੈਕਟਲੀ ਸਟ੍ਰੇਟ, ਪਰ ਹਲਕੇ ਜਿਹੇ ਰਾਈਟ ਸਾਈਡ ਤੋਂ ਸੰਤ ਜੀ ਦੀ ਜਿਹੜੀ ਲਾਈਟ ਹੈਗੀ ਹੈ ਉਹਨਾਂ ਤੇ ਪੈ ਰਹੀ ਹੈ। ਇਸ ਕਰਕੇ ਉਹਦੀ ਸ਼ੈਡੋ ਵੀ ਜਿਹੜੀ ਹੈ ਉਹ ਤੁਹਾਨੂੰ ਪਿੱਛੇ ਦਿਖ ਜਾਏਗੀ। ਕੀ ਪੋਸੀਬਿਲਿਟੀ ਹੋ ਸਕਦੀ ਹੈ ਕਿ ਜਿਹੜੀ ਇਹ ਫੋਟੋ ਲਿੱਤੀ ਗਈ ਹੈ ਇਹ ਸ਼ਾਇਦ ਉਸ ਇੰਟਰਵਿਊ ਦੇ ਚੱਲਦੇ ਕੋਈ ਇਹੋ ਜਿਹਾ ਮੂਮੈਂਟ ਹੋਇਆ ਹੋਏ ਜਦੋਂ ਸੰਤ ਜੀ ਦਾ ਮੂੰਹ ਹਲਕਾ ਜਿਹਾ ਖੁੱਲਿਆ ਹੋਏ ਤੇ ਤਾਂ ਫੋਟੋ ਲਈ ਗਈ ਹੋਏ। ਇਹ ਵੀਡੀਓ ਲਗਭਗ ਆਈ ਥਿੰਕ 1.5 ਮਿੰਟ ਦੇ ਆਸ-ਪਾਸ ਦੀ ਵੀਡੀਓ ਹੈ। 21ਵੇਂ ਸੈਕਿੰਡ 21 ਤੋਂ 22 ਸੈਕਿੰਡ ਦੇ ਵਿੱਚ ਇੱਕ ਇਹੋ ਜਿਹਾ ਮੂਮੈਂਟ ਆਉਂਦਾ ਹੈ ਕਿ ਜਿਹਦੇ ਸੰਤ ਜੀ ਦਾ ਜੋ ਮੂੰਹ ਹੈ ਉਹ ਹਲਕਾ ਜਿਹਾ ਓਪਨ ਹੁੰਦਾ ਹੈ, ਤੇ ਉਸ ਵੇਲੇ ਪਿੱਛੋਂ ਇੱਕ ਬੈਕਗਰਾਊਂਡ ਤੋਂ ਸਾਊਂਡ ਆਉਂਦਾ ਹੈ। ਸਾਨੂੰ ਲੱਗਦਾ ਕਿ ਕੈਮਰੇ ਦਾ ਕਲਿੱਕ ਦਾ ਸਾਊਂਡ ਹੈ। ਅਸੀਂ ਇਸ ਲਈ ਕਹਿ ਰਹੇ ਹਾਂ ਕਿ ਕੈਮਰੇ ਦਾ ਸਾਊਂਡ ਹੈ ਬਿਕੋਜ਼ ਸਾਨੂੰ ਇਹ ਸਾਊਂਡ ਪੂਰੀ ਵੀਡੀਓ ਦੇ ਵਿੱਚ 4 ਤੋਂ 5 ਵਾਰੀ ਸੁਣਾਈ ਦਿੱਤਾ, ਤੇ ਇਹ ਸਾਊਂਡ ਆਲਮੋਸਟ ਉਸੇ ਸਮੇਂ ਆਇਆ ਜਦੋਂ ਸੰਤ ਜੀ ਉੱਪਰ ਦੇਖ ਰਹੇ ਹੁੰਦੇ ਨੇ। ਜਿਹੜੇ ਅੱਜਕੱਲ ਦੇ ਕੈਮਰੇ ਹੈਗੇ ਨੇ, ਜੇ ਅੱਜਕੱਲ ਦੇ ਪ੍ਰੋਫੈਸ਼ਨਲ ਕੈਮਰੇ ਜੋ ਅਸੀਂ ਗੱਲ ਕਰਦੇ ਹਾਂ ਉਹ ਡਿਜੀਟਲ ਨੇ, ਉਹਦੇ ਵਿੱਚ ਇੱਕ ਸੈਂਸਰ ਹੁੰਦਾ ਹੈ ਤੇ ਉਹਦੀ ਆਵਾਜ਼ ਬਿਲਕੁਲ ਅਲੱਗ ਆਉਂਦੀ ਹੈ। ਲੇਕਿਨ ਜੋ ਪੁਰਾਣੇ ਕੈਮਰੇ ਹੁੰਦੇ ਸੀ ਉਹਦੇ ਵਿੱਚ ਬਕਾਇਦਾ ਇੱਕ ਫਿਲਮ ਲੱਗੀ ਹੁੰਦੀ ਸੀ, ਫਿਜ਼ੀਕਲ ਫਿਲਮ ਲੱਗੀ ਹੁੰਦੀ ਸੀ, ਤੇ ਉਹਨੂੰ ਮੈਨੂਅਲੀ ਲੋਡ ਕਰਨਾ ਪੈਂਦਾ ਸੀਗਾ, ਤੇ ਜਿਸ ਦੀ ਤੇ ਉਸ ਲੋਡਿੰਗ ਦੀ ਵੀ ਇੱਕ ਆਵਾਜ਼ ਹੁੰਦੀ ਸੀ ਤੇ ਇੱਕ ਸ਼ਟਰ ਦੀ ਵੀ ਆਵਾਜ਼ ਹੁੰਦੀ ਸੀ। ਜਿੱਦਾਂ ਕਿ ਇਹ ਮੇਰੇ ਡੈਡ ਦਾ ਕੈਮਰਾ ਹੈ ਤੇ ਆਲਮੋਸਟ 1980-75 ਦੇ ਆਸ-ਪਾਸ ਦਾ ਕੈਮਰਾ ਹੈ। ਹੋ ਸਕਦਾ ਕਿ ਜਿਹੜਾ ਕੈਮਰਾ ਉਸ ਵੀਡੀਓ ਦੇ ਵਿੱਚ ਯੂਜ਼ ਕੀਤਾ ਗਿਆ ਹੋਏ ਉਹ ਸੇਮ ਕੈਮਰਾ ਨਾ ਹੋਏ, ਅਲੱਗ ਕੈਮਰਾ ਹੋ ਸਕਦਾ। ਲੇਕਿਨ ਮੈਂ ਤੁਹਾਨੂੰ ਇੱਕ ਆਈਡੀਆ ਦੇਣ ਲਈ ਕਿ ਆਖਿਰ ਉਹ ਸਾਊਂਡ ਕਿਉਂ ਆ ਰਹੀ ਸੀਗੀ, ਜਿਵੇਂ ਤੁਸੀਂ ਦੇਖ ਸਕਦੇ ਹੋ ਇੱਕ ਮੈਨੂਅਲ ਕੈਮਰਾ, ਇਹਦੇ ਵਿੱਚ ਇੱਕ ਸ਼ਟਰ ਹੁੰਦਾ ਹੈ, ਇਹ ਇਹਦਾ ਹੈਗਾ ਮੈਨੂਅਲੀ ਉਹਨੂੰ ਲੋਡ ਕਰਨ ਲਈ ਫਿਲਮ, ਕਿਉਂਕਿ ਇਹਦੇ 'ਚ ਸੈਂਸਰ ਨਹੀਂ ਹੈ, ਇਹਦੇ 'ਚ ਇੱਕ ਫਿਲਮ ਪੈਂਦੀ ਹੈ ਪਿੱਛੋਂ। ਤੇ ਜਿਵੇਂ ਤੁਸੀਂ ਸਾਊਂਡ ਦੇਖੋ,
ਜਿਵੇਂ ਤੁਸੀਂ ਦੇਖਿਆ ਇਹਦੀ ਲੋਡਿੰਗ ਦੀ ਇੱਕ ਆਵਾਜ਼ ਆਉਂਦੀ ਹੈ। ਸਾਨੂੰ ਪੂਰੀ ਵੀਡੀਓ ਜਦੋਂ ਤੁਸੀਂ ਦੇਖਦੇ ਹਾਂ ਤੇ ਸਾਨੂੰ ਲਗਭਗ 4 ਤੋਂ 5 ਵਾਰੀ ਇਹ ਸੇਮ ਇਹੋ ਜਿਹੀ ਸਾਊਂਡ ਜਿਹੜੀ ਹੈ ਪੂਰੀ ਵੀਡੀਓ ਦੇ ਵਿੱਚ ਆਉਂਦੀ ਹੈ। ਉਸ ਤੋਂ ਇਲਾਵਾ ਕੋਈ ਹੋਰ ਡਿਸਟਰਬੈਂਸ ਜਾਂ ਕੋਈ ਖਟਖਟੀ ਆਵਾਜ਼ ਨਹੀਂ ਹੈ, ਲੇਕਿਨ ਇਹ ਸਾਊਂਡ ਉਸੇ ਵੇਲੇ ਆਉਂਦੀ ਹੈ ਜਦੋਂ ਸੰਤ ਜੀ ਉੱਪਰ ਦੇਖਦੇ ਨੇ। ਆਓ ਤੁਹਾਨੂੰ ਅਸੀਂ ਇਹਦਾ ਇੱਕ ਸੈਂਪਲ ਦਿਖਾਈਏ। ਮੁਗਲ ਰਾਜ ਤੇ ਅੰਗਰੇਜ਼ਾਂ ਦੇ ਰਾਜ ਦੇ ਸ਼ਾਸਨ ਕਰਨ, ਕਮਰ ਕਸਰ ਕਰਕੇ ਤੁਰਨ। ਸਿੱਖਾਂ ਗੁਲਾਮੀ ਦੀ ਨਿਸ਼ਾਨੀ ਨਹੀਂ ਹੋ ਸਕਦੀ ਜਿਹੜਾ ਹੁਣ ਪਾਪ ਹੋਇਆ। ਹੁਣ ਤਾਂ ਹੋ ਗੁਜ਼ਰੀਆਂ, ਇਹਨੇ ਵੀ ਉਸੇ ਤਰ੍ਹਾਂ। ਤੇ ਜਿਹੜੀ ਮੂਵਮੈਂਟ ਮੈਂ ਤੁਹਾਨੂੰ ਗੱਲ ਦੱਸੀ ਹੈ ਕਿ ਉਹ ਮੂਵਮੈਂਟ ਜਿਹੜਾ ਹੈ, ਉਹ ਜਿਹੜੀ ਵੀਡੀਓ ਹੈਗੀ ਉਹਦੇ 21 ਸੈਕਿੰਡ ਜਿਹੜਾ ਹੈ, ਉਸ ਵੇਲੇ ਸੰਤ ਜੀ ਦਾ ਹਲਕਾ ਜਿਹਾ ਮੂੰਹ ਖੁੱਲ੍ਹਦਾ ਹੈ ਅਤੇ ਉਸ ਵੇਲੇ ਇੱਕ ਸਾਊਂਡ ਦੀ ਕਲਿੱਕ ਦੀ ਆਵਾਜ਼ ਆਉਂਦੀ ਹੈ। ਅਤੇ ਮੇਰੇ ਮੁਤਾਬਕ ਇਹ ਫੋਟੋ ਜਿਹੜੀ ਹੈ ਇਹ ਉਸ ਵਕਤ ਖਿੱਚੀ ਗਈ ਸੀ, ਬਿਕੋਜ਼ ਜੇ ਤੁਸੀਂ ਇਹਦੇ 'ਚ ਡਿਟੇਲ ਦੇ ਨਜ਼ਰ ਮਾਰੋ ਦੋਨੋਂ ਫੋਟੋਆਂ ਦੇ ਵਿੱਚ, ਤੁਹਾਨੂੰ ਲੱਗੇਗਾ ਦੋਨੋਂ ਫੋਟੋ ਹੂ ਬਹੂ ਸੇਮ ਨੇ। ਹਾਂ, ਐਂਗਲ ਦਾ ਫ਼ਰਕ ਹੋ ਸਕਦਾ ਕਿ ਜਿਹੜੀ ਰਘੂਰਾਜ ਜੀ ਦੀ ਫੋਟੋ ਹੈ ਉਹ ਬਿਲਕੁਲ ਉਹਨਾਂ ਦੇ ਸਾਹਮਣੇ ਬਹਿ ਕੇ ਖਿੱਚੀ ਗਈ ਹੈ, ਅਤੇ ਜਿਹੜੀ ਇਹ ਇੰਟਰਵਿਊ ਜਿੱਥੇ ਹੈਗਾ ਉੱਥੇ ਕੈਮਰਾਮੈਨ ਜਿਹੜਾ ਉਹ ਉਹਨਾਂ ਦੇ ਖੱਬੇ ਪਾਸੇ ਹਲਕਾ ਖੜਾ ਹੋਇਆ, ਇਸ ਕਰਕੇ ਐਂਗਲ ਦੇ ਵਿੱਚ ਫ਼ਰਕ ਦਿਖ ਸਕਦਾ ਹੈ। ਲੇਕਿਨ ਜੇ ਤੁਸੀਂ ਫੋਟੋ ਦੇ ਡਿਟੇਲ ਦੇਖੋਗੇ ਤਾਂ ਐਗਜ਼ੈਕਟ ਸੇਮ ਹੈ। ਸੰਤ ਜੀ ਦੇ ਨੱਕ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਲਾਈਟ ਦੀ ਰਿਫਲੈਕਸ਼ਨ ਹੈ, ਇਹ ਸੇਮ ਲਾਈਟ ਦੀ ਰਿਫਲੈਕਸ਼ਨ ਇੱਥੇ ਵੀ ਰਘੂਰਾਜ ਜੀ ਦੀ ਫੋਟੋ ਦੇ ਵਿੱਚ ਹੈ। ਸੰਤ ਜੀ ਦੀ ਜਿਹੜੇ ਲਿਪਸ ਹੈਗੇ ਨੇ, ਬੁੱਲ ਹੈਗੇ ਨੇ, ਉਹਦੇ ਉੱਤੇ ਵੀ ਰਿਫਲੈਕਸ਼ਨ ਆ ਰਿਹਾ ਅਤੇ ਸੇਮ ਰਿਫਲੈਕਸ਼ਨ ਜਿਹੜੀ ਹੈ ਰਘੂਰਾਜ ਜੀ ਦੀ ਫੋਟੋ 'ਤੇ ਹੈ। ਸਿਰਫ ਇੰਨਾ ਨਹੀਂ, ਜੇ ਤੁਸੀਂ ਧਿਆਨ ਨਾਲ ਬਹੁਤ ਸਾਰੀ ਡਿਟੇਲਸ ਇਹਦੇ ਵਿੱਚ ਨੋਟਿਸ ਕਰੋ, ਤੁਸੀਂ ਇੱਕ ਡਿਟੇਲ ਇੱਥੇ ਵੀ ਨੋਟਿਸ ਕਰੋਗੇ ਕਿ ਸੰਤ ਜੀ ਦੇ ਸੱਜੇ ਪਾਸੇ ਜਿਹੜੀ ਦਾੜੀ ਹੈ, ਦੇਖੋ ਦਾੜੀ ਦੀ ਸ਼ੇਪ ਇੱਥੋਂ ਉੱਚੀ ਹੁੰਦੀ ਹੈ, ਇੱਧਰੋਂ ਘੱਟ ਹੁੰਦੀ, ਫਿਰ ਇੱਧਰੋਂ ਇੱਕ ਹਲਕਾ ਜਿਹਾ ਉੱਚਾ ਹੁੰਦਾ ਹੈ। ਅਤੇ ਸੇਮ ਰਘੂਰਾਜ ਜੀ ਦੀ ਫੋਟੋ ਦੇ ਤੁਸੀਂ ਦੇਖੋਗੇ, ਕਿਉਂਕਿ ਇਹ ਸਾਹਮਣੇ ਦੀ ਹੈ ਅਤੇ ਇੱਥੇ ਵੀ ਇੱਕ ਥੱਲੇ ਜਿਹੜਾ ਹੈ ਹਲਕਾ ਜਿਹਾ ਉੱਠਿਆ ਹੋਇਆ ਦਾੜੀ ਦਾ। ਅਤੇ ਇਹ ਦਾੜੀ ਦਾ ਹੋਣਾ, ਕੱਪੜੇ ਦੇ ਰਿੰਕਲਸ ਦਾ ਹੋਣਾ ਪੋਸੀਬਲ ਹੀ ਨਹੀਂ ਹੈ ਕਿ ਜੇ ਇਹ ਫੋਟੋ ਅਲੱਗ-ਅਲੱਗ ਖਿੱਚੀ ਗਈ ਹੋਏ, ਅਲੱਗ-ਅਲੱਗ ਸਮੇਂ ਖਿੱਚੀ ਗਈ ਹੋਏ, ਇਹ ਡਿਟੇਲ ਇਤਨੀ ਸਾਰੀ ਡਿਟੇਲਸ ਜਿਹੜੀਆਂ ਉਹ ਸੇਮ ਆ ਸਕਣ, ਬਿਲਕੁਲ ਪੋਸੀਬਲ ਨਹੀਂ ਹੈ। ਆਮ ਕਾਮਨ ਸੈਂਸ ਜੇ ਬੰਦਾ ਲਗਾਏ ਤਾਂ ਉਹ ਸਮਝ ਸਕਦਾ। ਜੇ ਮੈਂ ਨਹੀਂ ਕਹਿ ਰਿਹਾ, ਤੁਸੀਂ ਆਪ ਵੀ ਇਸ ਫੋਟੋ ਨੂੰ ਜਾ ਕੇ, ਇਸ ਵੀਡੀਓ ਨੂੰ ਜਾ ਕੇ ਆਪਸ ਵਿੱਚ ਕੰਪੇਅਰ ਕਰ ਸਕਦੇ ਹੋ। ਤੁਸੀਂ ਜਿਤਨੀ ਸ਼ਾਰਪ ਮੈਂ ਹੋ ਸਕਦਾ ਸੀਗਾ ਮੈਂ ਇਹਨੂੰ ਕੀਤੀ, ਲੇਕਿਨ ਤੁਸੀਂ ਆਪ ਇਹਨੂੰ ਹੋਰ ਬਿਹਤਰ ਤਰੀਕੇ ਨਾਲ ਸ਼ਾਰਪ ਕਰਕੇ, ਐਡਿਟ ਕਰਕੇ ਦੋਨਾਂ ਨੂੰ ਚੈੱਕ ਕਰ ਸਕਦੇ ਹੋ ਕਿ ਵਾਕਈ ਦੋਨਾਂ ਦੀ ਜਿਹੜੀ ਡਿਟੇਲ ਹੈਗੀ ਹੈ ਉਹ ਕਲੀਅਰ ਹੈ ਕਿ ਨਹੀਂ ਹੈ, ਸੇਮ ਹੈ ਕਿ ਨਹੀਂ ਹੈ। ਰਘੂਰਾਜ ਜੀ ਦਾ ਫੋਟੋ ਖਿੱਚਣ ਦਾ ਜਿਹੜਾ ਯੂਜੂਅਲ ਅੰਦਾਜ਼ ਹੈ ਉਹ ਬੇਸਿਕਲੀ ਹਮੇਸ਼ਾ ਬੈਕਗਰਾਊਂਡ ਦੇ ਨਾਲ ਹੁੰਦਾ ਹੈ। ਇਹ ਗੱਲ ਉਹਨਾਂ ਨੇ ਆਪ ਵੀ ਇੰਟਰਵਿਊ ਦੇ ਵਿੱਚ ਕਹੀ ਕਿ ਜਦੋਂ ਉਹਨਾਂ ਨੇ ਇਹ ਫੋਟੋ ਖਿੱਚੀ ਉਹਨਾਂ ਨੇ ਬੜੀ ਟਾਈਟ ਪੋਰਟਰੇਟ ਦੇ ਵਿੱਚ ਖਿੱਚੀ। ਅਤੇ ਆਓ ਹੁਣ ਗੱਲ ਕਰਦੇ ਹਾਂ ਉਸ ਆਖਰੀ ਡਿਟੇਲ ਦੀ ਅਤੇ ਸਵਾਲ ਦੀ ਜਿਸ ਨੇ ਸਾਨੂੰ ਇਹ ਵੀਡੀਓ ਬਣਾਉਣ ਲਈ ਮਜਬੂਰ ਕੀਤਾ ਕਿ ਵਾਕਈ ਸੰਤ ਜੀ ਡਰੇ ਹੋਏ ਸਨ। ਇਸ ਸਵਾਲ ਦਾ ਜਵਾਬ ਵੀ ਸਾਨੂੰ ਉਸ ਇੰਟਰਵਿਊ ਵਾਲੀ ਵੀਡੀਓ ਦੇ ਵਿੱਚ ਮਿਲ ਜਾਂਦਾ ਹੈ, ਕਿਉਂਕਿ ਜਦੋਂ ਤੁਸੀਂ ਉਹ ਵੀਡੀਓ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਉਸ ਵੀਡੀਓ ਦੇ 31 ਸੈਕਿੰਡ ਯਾਨੀ 31ਵੇਂ ਸੈਕਿੰਡ ਦੇ ਵਿੱਚ ਸੰਤ ਜੀ ਬੜੇ ਮੁਸਕਰਾ ਕੇ ਜਵਾਬ ਦੇ ਰਹੇ ਨੇ। ਆਮ ਤੌਰ 'ਤੇ ਜਿਹੜਾ ਆਦਮੀ ਡਰਿਆ ਹੁੰਦਾ ਹੈ ਕਦੇ ਵੀ ਇੰਨਾ ਸ਼ਾਂਤ ਚਿੱਤ ਅਤੇ ਇੰਨੇ ਆਰਾਮ ਨਾਲ ਅਤੇ ਇੰਨੇ ਠਰੰਮੇ ਦੇ ਨਾਲ ਜਵਾਬ ਨਹੀਂ ਦੇ ਸਕਦਾ, ਅਤੇ ਬਲਕਿ ਉਸ ਸਮੇਂ ਜਦੋਂ ਉਹਨੂੰ ਪਤਾ ਹੈ ਕਿ ਉਹਦੇ ਸਾਹਮਣੇ ਇੰਨੀ ਵੱਡੀ ਫੌਜ ਆ ਕੇ ਖੜੀ ਹੋਈ ਹੈ ਅਤੇ ਕਦੇ ਵੀ ਉਸ 'ਤੇ ਅਟੈਕ ਕਰ ਸਕਦੀ ਹੈ, ਸਾਫ਼ ਦੇਖ ਸਕਦੇ ਹੋ ਕਿ ਸੰਤ ਜੀ ਬੜੇ ਆਰਾਮ ਨਾਲ ਸਵਾਲਾਂ ਦਾ ਜਿਹੜਾ ਜਵਾਬ ਦੇ ਰਹੇ ਨੇ ਅਤੇ ਉਹਨਾਂ ਦੇ ਚਿਹਰੇ 'ਤੇ ਇੱਕ ਸ਼ਾਂਤੀ ਹੈ, ਇੱਕ ਕੌਨਫੀਡੈਂਸ ਹੈ, ਲੇਕਿਨ ਡਰ ਬਿਲਕੁਲ ਨਹੀਂ ਹੈ। ਸਾਰੀ ਜਾਣਕਾਰੀ ਅਤੇ ਪ੍ਰੂਫ ਦੇਖਣ ਤੋਂ ਬਾਅਦ ਸਾਨੂੰ ਲੱਗਦਾ ਹੈ ਕਿ ਇਹ ਫੋਟੋ ਜਿਹੜੀ ਹੈ ਸੰਤ ਜੀ ਦੀ ਉਸ ਸਮੇਂ ਖਿੱਚੀ ਗਈ ਜਦੋਂ ਉਹ ਆਪਣਾ ਆਖਰੀ ਇੰਟਰਵਿਊ ਦੇ ਰਹੇ ਸਨ, ਜਿਹੜਾ ਕਿ 2 ਜੂਨ 1984 ਨੂੰ ਦਿੱਤਾ ਗਿਆ ਸੀਗਾ। ਅਤੇ ਜਿਹੜਾ ਦਾਅਵਾ ਰਘੂਰਾਜ ਜੀ ਪੇਸ਼ ਕਰਦੇ ਨੇ ਕਿ ਉਹਨਾਂ ਨੇ ਇਹ ਫੋਟੋ ਉਹਨਾਂ ਦੇ ਕਮਰੇ ਜਾ ਕੇ ਇਕੱਲਿਆਂ ਖਿੱਚੀ, ਸਾਨੂੰ ਉਸ 'ਤੇ ਡਾਊਟ ਹੈ। ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ ਅਤੇ ਡਿਟੇਲ ਜਿਹੜੀ ਅਸੀਂ ਸ਼ੇਅਰ ਕੀਤੀ ਹੈ ਉਸ ਬਾਰੇ ਆਪਣੀ ਰਾਏ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਸਾਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਬੈਲ ਆਈਕਨ ਜਿਹੜਾ ਹੈ ਉਹਨੂੰ ਔਨ ਕਰਕੇ ਜ਼ਰੂਰ ਰੱਖੋ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੇ ਬਾਰੇ ਤੁਹਾਨੂੰ ਪਤਾ ਚੱਲ ਸਕੇ। ਇਹੋ ਜਿਹੀ ਜਾਣਕਾਰੀ ਭਰਪੂਰ ਵੀਡੀਓ ਅਸੀਂ ਲੈ ਕੇ ਆਉਂਦੇ ਰਹਾਂਗੇ। ਬਹੁਤ ਹੀ ਜਲਦ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।